हाँ जी, सत श्री अकाल जी। होर जी, किवें हो जी? सारे वधिया जी, ठीक ठाक ही। तो अज की जिहड़ी आपां जी वीडियो आ जी ब्लॉग बनाउण लगे हाँ मोटरसाइकिल दे लई, जिन्हां ने ए लाइसेंस करना है उन्हां दे लई वीडियो आ जी। जे थोड़े को बी लाइसेंस हैगा जी गड्डी वाला, तां तुसीं इह लाइसेंस कर सकते हैं जी बिना कंप्यूटर टैसट, जिवें थ्यूरी दत्ते तो बिना। तां तुसीं इह सिर्फ गवीदे करने आ, तो गवीदियां तो बाद ही तुसीं टैसट देना है, रो टैसट। तो उहदे नाल तुहाडा इह टैसट हो जाणा वी तुसीं लाइसेंस ले सकदे आ। इहदे च कोई भी लिमिट नहीं हुंदी। जे थोड़े पा बी लाइसेंस हैगा तां तुसीं सिर्फ गवीदे करने आ, ते जदों जे तुहानूं लगदा वी तुसीं कंप्लीट कर लूंगे भी कुछ, इहदे च जिवें 15 सैकेंड च इक गेड़ा पूरा करना हुंदा, स्लो चलाउणा हुंदा, ते इक 25 सैकेंड च तुसीं मोटरसाइकिल भी भजा के लिया के भी वह होंदिया जी नाल, उन्होंने रखी हुई भी एक तरह के निशानियां जी हाँ भी उन्होंने बिचों तुसीं मोटरसाइकिल कढ़ना हुंदा। ते उहदी आपां मैं वीडियो भी शूट कीतिया सीगियां जी, आपां ने जिवें इह टैसट पास किया, आपां ने लाइसेंस कर लिया, ते हुण आपां जी मोटरसाइकिल भी ले आंदा। तुसीं जिहड़ी तुसीं वीडियो देखी आ, ते इहदे विच भी किद्दां इह तुसीं किहड़े किहड़े स्टैप आ जी उह फॉलो करने आ, ते उहदियां भी मैं तुहानूं वीडियो पा दूंगा। तो जिहड़ा हुण आपां ने जी जिवें इहदे च मोटरसाइकिल लिया भी इहदी कोई भी लिमिट नहीं हैगी, जिवें मटरीना वाले लाइसेंस जिहड़े हुण जवाक करदे आ छोटे बच्चे आ जिहड़े भी, उहदे विच उह वड्डा मोटरसाइकिल नहीं चला सकदे। जिवें हुण इह आपां ने 800 सीसी वाला जी अपना इह मोटरसाइकिल भी आपां 800 सीसी तक जिवें चिलियन तराता तां उत्थे तक इहनूं चला सकदे आ। ते जिवें इहदी गल करिए जी आपां 9 कराई दी भी पसाजो करवानी, जदों तुसीं आपां ने तां गड्डी दी पसाजो, जिवें हरेक गड्डी दी फिक्स पसाजो नहीं हैगी भी, जे तुसीं कोई वड्डी गड्डी ले रहे आ भी रेंज रोवर ले रहे आ तां उहदी वध होणी आ, पुंतो दी घट होणी आ। तां जिवें मोटरसाइकलां दी आपां गल करिए भी मोटरसाइकलां दी जिहड़ी पसाजो आ तां उह सिर्फ 200 एरो तक भी पसाजो हुंदी हो जांदी आ जी, चाहे तुसीं 2000 सीसी लो, चाहे तुसीं 200 सीसी लो, चाहे तुसीं 350 सीसी वोल्ट ले लो, जिहड़ा कि अपने उरे कई वीरां कोल हैगा भी आ। आपां ने तां ही इह मोटरसाइकिल पसंद करिया क्योंकि आपां इंडिया वोल्ट चलाया होया सीगा जी, महां चलो आपां हुण नवां कुछ इत्थे दा इहनां दे मोटरसाइकिल चला के देखदे आ, ते उहदे करके आपां ने ही इह मोटरसाइकिल लिया। ते हरेक दी अपनी अपनी चॉइस आ जी, जे तुसीं स्पोर्ट्स मोटरसाइकिल लेना है ਉਹ ਥੋੜ੍ਹਾ ਜਿਹੀ ਰੇਂਜ 'ਚ ਥੋੜ੍ਹੇ ਜਿਹੇ ਜਿਵੇਂ ਇਹਨਾਂ ਨਾਲੋਂ ਥੋੜ੍ਹੇ ਜਿਹੇ ਸਸਤੇ ਮਿਲ ਜਾਂਦੇ ਆ, ਅਤੇ ਕੁਛ ਮਹਿੰਗੇ ਵੀ ਹੈਗੇ ਆ ਜੀ, ਇਹਨਾਂ ਦੇ ਨਾਲੋਂ ਮਹਿੰਗੇ ਵੀ ਹੈਗੇ ਆ। ਮਾਰਕੀਟ 'ਤੇ ਡਿਪੈਂਡ ਆ ਵੀ ਕਿਹੜੇ ਤੁਸੀਂ ਮਾਰਕੀਟ ਦਾ ਲੈ ਰਹੇ ਆ। ਅਤੇ ਜਿਵੇਂ ਹੁਣ ਇਹ ਹੈਗਾ ਜੀ ਆਪਣਾ, ਜਿਵੇਂ ਇੰਡੀਆ 'ਚ ਬੋਲਟ ਹੁੰਦੇ ਆ ਤਾਂ ਉੱਦਾਂ ਦਾ ਹੀ ਇਹ ਆਪਣਾ ਮੋਟਰਸਾਈਕਲ, ਇਹਦੀ ਚਲਾਈ ਦਾ ਕਾਫੀ ਜ਼ਿਆਦਾ ਫਰਕ ਆ ਵੀ ਆਵਾਜ਼ ਵਗੈਰਾ ਵੀ, ਜਿਵੇਂ ਇਹਦੇ 2 ਸਲਾਂਸਰ ਆ, ਆਹ ਦੇਖੋ ਜੀ ਸਾਰਾ ਮੋਡੀਫਾਈ ਹੋਇਆ ਹੋਇਆ ਇਹ। ਅਤੇ ਇਹੀ ਜਿਵੇਂ ਇਹਦੀ ਇਨਫੋਰਮੇਸ਼ਨ ਸੀਗੀ ਏ ਲਾਇਸੈਂਸ ਦੀ, ਆਪਾਂ ਨੇ ਸੋਚਿਆ ਵੀ ਚਲੋ ਤੁਹਾਨੂੰ ਬਲੌਗ ਬਣਾ ਕੇ ਹੀ ਆਪਾਂ ਜਿਵੇਂ ਇੱਕ ਵੀਡੀਓ ਬਣਾ ਕੇ ਹੀ, ਬਹੁਤ ਸਾਰੇ ਵੀਰਾਂ ਦੇ ਜਿਵੇਂ ਫਾਰਮ ਵਾਲੀ ਵੀਡੀਓ ਪਾਈ ਸੀਗੀ ਆਪਾਂ ਨੇ, ਤਾਂ ਉਹਨੂੰ ਕਾਫੀ ਜ਼ਿਆਦਾ ਤੁਸੀਂ ਪਿਆਰ ਦਿੱਤਾ, ਤਕਰੀਬਨ 85,000 ਤੱਕ ਉਹਦਾ ਵਿਊ ਹੋ ਗਿਆ। ਅਤੇ ਕਹਿ ਰਹੇ ਸੀਗੇ ਜੀ ਤੁਸੀਂ ਬਲੌਗ ਨਹੀਂ ਪਾਇਆ ਹੈਗਾ, ਤਾਂ ਉਹਦੇ ਕਰਕੇ ਹੀ ਆਪਾਂ ਨੇ ਸੋਚਿਆ ਵੀ ਚਲੋ ਨਾਲੇ ਵੀਡੀਓ ਬਣਾ ਲੈਂਦੇ ਹਾਂ ਜੀ, ਨਾਲੇ ਤੁਹਾਨੂੰ ਦਿਖਾ ਦਿੰਦੇ ਹਾਂ ਮੋਟਰਸਾਈਕਲ। ਅਤੇ ਇਹੀ ਇਹਦੀ ਇਨਫੋਰਮੇਸ਼ਨ ਸੀਗੀ। ਅਤੇ ਗੱਲ ਕਰੀਏ ਜੀ ਬੋਲੋ ਦੀ, ਤਾਂ ਬੋਲੋ ਇਹਨਾਂ ਦੀ ਹੁੰਦੀ ਆ ਜੀ ਤਕਰੀਬਨ, ਜੇ 350 ਸੀਸੀ ਤੁਸੀਂ ਬੋਲਟ ਲਿਆ ਤਾਂ ਉਹਦੀ 30 ਕੈਰੋ ਸਾਲ ਦੀ ਬੋਲੋ ਹੋਊਗੀ, ਜਿਵੇਂ ਇਹ ਆ ਜੀ 800 ਸੀਸੀ ਤਾਂ ਇਹਦੀ 70 ਕੈਰੋ ਸਾਲ ਦੀ ਬੋਲੋ ਹੋਊਗੀ। ਅਤੇ ਇੰਸ਼ੋਰੈਂਸ ਵੀ, ਇੰਸ਼ੋਰੈਂਸ ਦੀ ਤੁਹਾਡੀ ਕਲਾਸ 'ਤੇ ਡਿਪੈਂਡ ਆ, ਬਾਕੀ ਤੁਹਾਡੇ ਲਾਇਸੈਂਸ 'ਤੇ ਡਿਪੈਂਡ ਆ। ਅਤੇ ਉਹ ਗੱਲ ਕਰੀਏ ਜੀ ਆਪਾਂ ਵੀ ਇੰਸ਼ੋਰੈਂਸ ਤਕਰੀਬਨ ਜੀ 350 ਤੋਂ ਲੈ ਕੇ 500 ਦੇ ਵਿੱਚ ਵਿੱਚ ਤੁਹਾਡੀ ਇੰਸ਼ੋਰੈਂਸ ਹੋ ਜਾਣੀ, ਜੇ ਤੁਸੀਂ ਥੋੜ੍ਹੀ ਜਿਹੀ ਔਨਲਾਈਨ ਕਰਾਉਂਦੇ ਆ ਉਹ ਥੋੜ੍ਹੀ ਜਿਹੀ ਹੋਰ ਸਸਤੀ ਹੋ ਜਾਣੀ। ਬਾਕੀ ਸਾਰਾ ਹੀ ਤੁਹਾਡੀ ਕਲਾਸ 'ਤੇ ਹੀ ਡਿਪੈਂਡ ਆ ਵੀ ਜਿਹੜੀ ਤੁਹਾਡੀ ਕਲਾਸ ਚੱਲਦੀ ਆ ਵੀ ਉਹਦੇ ਹਿਸਾਬ ਨਾਲ ਹੀ ਤੁਹਾਡੀ ਇੰਸ਼ੋਰੈਂਸ ਆਊਗੀ। ਅਤੇ ਇਹੀ ਇਨਫੋਰਮੇਸ਼ਨ ਸੀਗੀ। ਅਤੇ ਕੋਈ ਬਾਕੀ ਹੋਰ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੋਈ ਤਾਂ ਤੁਸੀਂ ਮੈਸੇਜ ਕਰ ਦਿਓ ਜੀ, ਆਪਾਂ ਤੁਹਾਨੂੰ ਉਹ ਵੀ ਇਨਫੋਰਮੇਸ਼ਨ ਦੇ ਦਾਂਗੇ ਲਾਇਸੈਂਸ ਦੇ ਬਾਰੇ। ਇਹਦੇ ਮੋਟਰਸਾਈਕਲ ਦਾ ਜਿਹੜਾ ਲਾਇਸੈਂਸ ਆ ਆਪਾਂ ਪਿਛਲੇ ਮਹੀਨੇ ਮਾਰਚ ਮਹੀਨੇ ਦੇ ਵਿੱਚ ਹੀ ਪਾਸ ਕਰਿਆ। ਇਹਦੇ ਵਿੱਚ ਕੋਈ ਵੀ ਜਿਵੇਂ ਗਵੀਦਿਆਂ ਦੀ ਇੰਨੀ ਲਿਮਿਟ ਨਹੀਂ ਹੈਗੀ, ਜਦੋਂ ਤੁਹਾਨੂੰ ਪਰਫੈਕਟ ਹੋਣ ਲੱਗ ਗਿਆ ਤਾਂ ਤੁਸੀਂ ਆਪਣਾ ਜੀ ਟੈਸਟ ਦੇ ਦੇਣਾ, ਸਿਰਫ ਰੋ ਟੈਸਟ ਦੇਣਾ। ਅਤੇ ਠੀਕ ਆ ਜੀ, ਫਿਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਰਿਆਂ ਨਾਲ ਹੀ ਸ਼ੇਅਰ ਜ਼ਰੂਰ ਕਰਿਓ। ਅਤੇ ਮਿਲਾਂਗੇ ਜੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਤੁਹਾਨੂੰ ਬਲੌਗ ਵਧੀਆ ਲੱਗਦੇ ਆ ਆਪਾਂ
ਵੀਕ ਦੇ ਵਿੱਚ ਇੱਕ ਦੋ ਦਿਨ ਹੁਣ ਵਲੌਗ ਬਣਾਏ ਕਰਾਂਗੇ ਜਦੋਂ ਫ੍ਰੀ ਹੋਊਂਗੇ, ਵੀ ਹੁਣ ਕੰਮ 'ਤੇ ਜਾਣ ਕਰਕੇ ਥੋੜ੍ਹੇ ਬਿਜ਼ੀ ਰਹੀਦਾ ਅਤੇ ਵੀਡੀਓ ਪਾਏ ਕਰਾਂਗੇ। ਜੇ ਕਿਤੇ ਗਏ ਆਏ ਤਾਂ ਜ਼ਰੂਰ ਵੀਡੀਓ ਆਪਾਂ ਉਨੀ ਕੁ ਸ਼ੂਟ ਕਰੇ ਕਰਾਂਗੇ। ਅਤੇ ਰੋਜ਼ ਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ, ਫਿਰ ਇੰਨਾ ਟਾਈਮ ਕੱਢਣਾ ਅਤੇ ਕੰਮ ਪਰ ਜਾਣ ਕਰਕੇ। ਅਤੇ ਕਿੱਦਾਂ ਲੱਗੀ ਵੀਡੀਓ ਜੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਸਾਰਿਆਂ ਦੇ ਨਾਲ। ਅਤੇ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਹੋਰ ਨਵੀਂ ਵੀਡੀਓ ਦੇ ਨਾਲ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਹਾਂਜੀ, ਇਹ ਹੈਗਾ ਜੀ ਜਿਵੇਂ ਹੁਣ ਆਪਾਂ ਨੇ ਤੁਹਾਨੂੰ ਮੈਂ ਦੱਸਿਆ ਨਹੀਂ ਸੀਗਾ ਜੀ ਵੀਡੀਓ ਦੇ ਸ਼ੁਰੂ ਦੇ ਵਿੱਚ, ਵੀ ਇੱਕ ਆਪਾਂ ਨੇ 15 ਸੈਕਿੰਡ ਦੇ ਵਿੱਚ ਗੇੜਾ ਪੂਰਾ ਕਰਨਾ, ਅਤੇ ਇੱਕ ਕਰਨਾ ਜੀ ਆਪਾਂ ਨੇ ਤਕਰੀਬਨ 25 ਸੈਕਿੰਡ ਦੇ ਵਿੱਚ। ਅਤੇ ਇੱਦਾਂ ਦੇ ਜਿਹੜੇ ਹੈਗੇ ਜੀ ਪੁਆਇੰਟ ਜਿਵੇਂ ਨਿਸ਼ਾਨੀਆਂ ਰੱਖੀਆਂ ਹੋਈਆਂ ਹੋਣਗੀਆਂ, ਅਤੇ ਉਹਦੇ ਵਿੱਚ ਨੂੰ ਆਪਾਂ ਨੇ ਮੋਟਰਸਾਈਕਲ ਚਲਾਉਣਾ। ਅਤੇ ਇਹ ਹੈਗਾ ਜੀ 15 ਸੈਕਿੰਡ ਵਾਲਾ, ਵੀ 15 ਸੈਕਿੰਡ 'ਤੇ ਪਹਿਲਾਂ ਆਪਾਂ ਦੂਜੇ ਪਾਸੇ ਨਹੀਂ ਪਹੁੰਚਣੇ ਚਾਹੀਦੇ, ਵੀ 15 ਸੈਕਿੰਡ ਤੋਂ ਉੱਪਰ ਜਿੰਨਾ ਮਰਜ਼ੀ ਟਾਈਮ ਲਾ ਲਈਏ ਜੀ ਆਪਾਂ, ਚਾਹੇ 20 ਸੈਕਿੰਡ ਹੋ ਜਾਣ, ਚਾਹੇ 25 ਸੈਕਿੰਡ ਹੋ ਜਾਣ, ਚਾਹੇ 30 ਸੈਕਿੰਡ ਹੋ ਜਾਣ, ਤਾਂ ਆਪਾਂ ਨੇ ਵੱਧ ਟਾਈਮ 'ਚ ਵੀ ਹੌਲੀ ਹੌਲੀ ਮੋਟਰਸਾਈਕਲ ਚਲਾਉਣਾ ਜੀ। ਉਰੇ ਆਪਾਂ ਨੇ ਇਹਦੇ 'ਚ ਤੇਜ਼ ਨਹੀਂ ਚਲਾਉਣਾ ਹੈਗਾ, ਤੁਸੀਂ ਆਹ ਦੇਖ ਰਹੇ ਹਾਂ ਜਿਹੜਾ ਇੱਧਰ ਸਿਰੇ ਪਰ ਕੈਮਰਾ, ਤਾਂ ਜੀ 15 ਸੈਕਿੰਡ ਤੋਂ ਲੇਟ ਆਪਾਂ ਨੇ ਪਹੁੰਚਣਾ ਇੱਧਰ, ਚਾਹੇ 30 ਸੈਕਿੰਡ 'ਚ ਪਹੁੰਚ ਜਾਈਏ, ਚਾਹੇ 30 ਤੋਂ ਵੀ ਵੱਧ ਪਹੁੰਚ ਜਾਈਏ, ਵੀ 15 ਸੈਕਿੰਡ ਤੋਂ ਪਹਿਲਾਂ ਨਹੀਂ ਪਹੁੰਚਣੇ ਚਾਹੀਦੇ। ਅਤੇ ਇਸ ਤੋਂ ਬਾਅਦ ਹੀ ਆ ਜਾਂਦਾ ਜੀ ਆਹ ਅਗਲਾ ਸਟੈਪ ਦੂਜਾ, ਇਹ ਵਾਲਾ ਜਿਹੜਾ ਹੈਗਾ ਜੀ ਇਹ ਉਹੀ ਆ ਵੀ ਜਿਵੇਂ ਇਹ ਆਪਣੀ ਜਗ੍ਹਾ ਚੇਂਜ ਹੋ ਗਈ ਜਿੱਥੇ ਮੈਂ ਸਿੱਖਦਾ ਹੁੰਦਾ ਸੀਗਾ, ਅਤੇ ਇਹ ਉਹ ਜਗ੍ਹਾ ਜਿੱਥੇ ਮੈਂ ਤੁਹਾਨੂੰ ਹੁਣ ਪਹਿਲਾਂ ਵੀਡੀਓ ਹੁਣ ਤੁਹਾਨੂੰ ਦਿਖਾਈ ਆ ਜਿਹੜੀ 15 ਸੈਕਿੰਡ ਵਾਲੀ, ਤਾਂ ਇਹ ਉਹੀ ਸੇਮ ਗੇੜਾ। ਅਤੇ ਇਸ ਤੋਂ ਬਾਅਦ ਹੀ ਹੁਣ ਮੈਂ ਤੁਹਾਨੂੰ 24 ਸੈਕਿੰਡ ਵਾਲਾ ਦੱਸੂੰਗਾ, ਅਤੇ ਜਿਵੇਂ ਇਹ ਉੱਦਾਂ ਹੀ ਅੰਗਲ ਉੱਪਰ ਨੂੰ ਆਪਾਂ ਨੇ ਗੇੜਾ ਦੇਣਾ ਅਤੇ ਨਿਸ਼ਾਨੀਆਂ ਲਾਈਆਂ ਹੋਈਆਂ, ਅਤੇ ਇਹ 15 ਸੈਕਿੰਡ ਵਾਲਾ ਹੀ ਆ ਵੀ 15 ਸੈਕਿੰਡ 'ਤੇ ਪਹਿਲਾਂ ਆਪਾਂ ਨੇ ਪਹੁੰਚਣਾ ਨਹੀਂ ਹੈਗਾ, ਸਿਰਫ ਇਹ ਜਗ੍ਹਾ ਬਦਲ ਗਈ ਜਿੱਥੇ ਮੈਂ ਪਹਿਲਾਂ ਸਿੱਖਦਾ ਹੁੰਦਾ ਸੀਗਾ ਨਾ ਮੋਟਰਸਾਈਕਲ, ਇਹ ਉਹ ਜਗ੍ਹਾ ਜਿਹੜੀ ਹੁਣ 15 ਸੈਕਿੰਡ ਵਾਲਾ ਮੈਂ ਤੁਹਾਨੂੰ ਦਿਖਾਇਆ, ਉਹ ਬਿਲਕੁਲ ਕਨਫਰਮ ਜਿਵੇਂ ਜਿੱਦਣ ਪੇਪਰ ਹੋਇਆ ਸੀਗਾ, ਜਿੱਦਣ ਰੋਡ ਟੈਸਟ ਹੋਇਆ ਸੀਗਾ, ਉਹ ਸੀਗਾ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਜੀ 24 ਸੈਕਿੰਡ 25 ਸੈਕਿੰਡ ਤੋਂ ਉੱਪਰ ਜਿਹੜਾ ਤੁਸੀਂ 25 ਸੈਕਿੰਡ ਦੇ ਵਿੱਚ ਵਿੱਚ ਪਹੁੰਚਣਾ, ਵੀ 25 ਸੈਕਿੰਡ ਤੋਂ ਵੱਧ ਟਾਈਮ ਨਹੀਂ ਹੋਇਆ ਹੋਣਾ ਚਾਹੀਦਾ। ਅਤੇ ਉਹ ਵਾਲੇ ਹੁਣ ਤੁਹਾਨੂੰ ਗੇੜੇ ਬਾਰੇ ਤੁਹਾਨੂੰ ਦੱਸਦੇ ਹਾਂ। ਅਤੇ 25 ਸੈਕਿੰਡ ਵਾਲਾ ਗੇੜਾ ਹੁੰਦਾ ਜੀ ਸ਼ੁਰੂ ਇੱਥੇ ਤੋਂ, ਅਤੇ ਇੱਥੇ ਤੁਸੀਂ ਮੋਟਰਸਾਈਕਲ ਜਿਵੇਂ ਤੁਹਾਡਾ ਮੋਟਰਸਾਈਕਲ ਖੜ੍ਹਾ ਉਰੇ, ਅਤੇ ਮੋਟਰਸਾਈਕਲ ਖੜ੍ਹਾ ਤੁਸੀਂ ਸਿੱਧਾ ਜਾਣਾ ਜੀ ਤਕਰੀਬਨ, ਜਿਹੜੀਆਂ ਤੁਸੀਂ ਆ ਸਾਹਮਣੇ ਲਾਈਨ ਦੇਖ ਰਹੇ ਹਾਂ, ਤਾਂ ਇਹਦੇ ਵਿੱਚ ਚਾਹੇ ਤੁਸੀਂ ਲੈਫਟ ਸਾਈਡ 'ਤੇ ਐਂਟਰ ਹੋ ਜਾਓ, ਚਾਹੇ ਤੁਸੀਂ ਰਾਈਟ ਸਾਈਡ 'ਤੇ ਐਂਟਰ ਹੋ ਜਾਓ, ਵੀ ਮੋਟਰਸਾਈਕਲ ਤੁਸੀਂ ਸੱਪ ਵਾਂਗੂ ਘੁਮਾਉਣਾ, ਵੀ ਜਿਵੇਂ ਸੱਪ ਨਹੀਂ ਜਾਂਦਾ ਹੁੰਦਾ ਗੇੜੇ ਜੇ ਮਾਰਦਾ, ਅਤੇ ਉੱਦਾਂ ਹੀ ਤੁਸੀਂ ਇਹ ਮੋਟਰਸਾਈਕਲ ਨੂੰ ਜਿਵੇਂ ਇਹਦੇ ਵਿੱਚ ਨੂੰ ਕੱਢਣਾ, ਇੱਥੇ ਤੁਸੀਂ ਦੂਆ ਗੇਅਰ ਪਾ ਸਕਦੇ ਹਾਂ ਜਦੋਂ ਤੁਸੀਂ ਇਹਦੇ ਵਿੱਚ ਨੂੰ ਕੱਢਣਾ, ਵੀ ਮੋਟਰਸਾਈਕਲ ਤੁਹਾਡਾ ਤੇਜ਼ ਚਾਹੀਦਾ, ਵੀ ਨਹੀਂ ਟਾਈਮ ਘੱਟ ਜਾਣਾ ਜੇ ਤੁਹਾਡਾ ਮੋਟਰਸਾਈਕਲ ਸਲੋਅ ਹੋਊਗਾ। ਅਤੇ ਉਰੇ ਆ ਕੇ ਤੁਸੀਂ ਆਪਣਾ ਹੀ ਪਹਿਲਾ ਗੇਅਰ ਪਾ ਸਕਦੇ ਹਾਂ, ਵੀ ਇੱਥੇ ਜਦੋਂ ਤੁਸੀਂ ਮੋੜ 'ਤੇ ਫਿਰ ਦੂਏ ਗੇਅਰ 'ਚ ਮੋਟਰਸਾਈਕਲ ਨੇ ਉਨੀ ਪਿਕਅਪ ਨਹੀਂ ਹੈਗੀ ਵੀ ਲੈਣੀ, ਵੀ ਤੇਜ਼ ਨਹੀਂ ਜਾਣਾ ਹੈਗਾ, ਤਾਂ ਤੁਸੀਂ ਦੂਏ ਗੇੜੇ ਉਰੇ ਜਦੋਂ ਗੇੜਾ ਦੇਣਾ ਹੀ ਆਹ ਉਰੇ ਤੁਹਾਡਾ ਪਹਿਲੇ ਗੇੜ 'ਚ ਚਾਹੀਦਾ, ਪਿੱਛੇ ਤੁਹਾਡਾ ਦੂਏ ਗੇੜ ਦੇ ਵਿੱਚ ਚਾਹੀਦਾ ਮੋਟਰਸਾਈਕਲ। ਅਤੇ ਇਸ ਤੋਂ ਬਾਅਦ ਹੀ ਤੁਹਾਡਾ ਮੋਟਰਸਾਈਕਲ ਮੋੜ ਮੁੜ ਗਿਆ, ਤਾਂ ਤੁਸੀਂ ਉਰੇ 'ਤੇ ਫਿਰ ਆਪਣਾ ਦੂਜਾ ਗੇਅਰ ਪਾ ਸਕਦੇ ਹਾਂ, ਵੀ ਤੇਜ਼ ਲੈ ਕੇ ਜਾਣਾ ਉਰੇ। ਅਤੇ ਦੇਖੋ ਤੁਸੀਂ ਕਾਫੀ ਜ਼ਿਆਦਾ ਜਿੱਥੇ ਉਹ ਨਿਸ਼ਾਨੀਆਂ ਦਿਖ ਰਹੀਆਂ ਜੀ ਤੁਹਾਨੂੰ ਗਾਹਾਂ ਸਿਰੇ ਪਰ, ਉੱਥੇ ਤੱਕ ਮੋਟਰਸਾਈਕਲ ਵੀ ਪਹੁੰਚਣਾ ਚਾਹੀਦਾ ਜੀ ਆਪਾਂ ਨੇ, ਸਿਰੇ ਪਰ ਜਾ ਕੇ ਖੜਾਉਣਾ ਆਪਣਾ ਮੋਟਰਸਾਈਕਲ, ਅਤੇ ਉਰੇ ਤੁਹਾਨੂੰ ਤੇਜ਼ ਕਰਨਾ ਪੈਣਾ, ਅਤੇ ਉਰੇ ਵੀ ਤੁਹਾਨੂੰ ਜਿਵੇਂ ਵਿੱਚ ਨੂੰ ਕੱਢਣਾ ਪੈਣਾ ਜਿਹੜੀਆਂ ਆਹ ਨਿਸ਼ਾਨੀਆਂ ਹੋਣਗੀਆਂ, ਅਤੇ ਇੱਥੇ ਤੁਸੀਂ ਗੱਬੇ ਨੂੰ ਮੋਟਰਸਾਈਕਲ ਕੱਢਣਾ ਜੀ, ਇਹਦੇ ਤੇਜ਼ ਹੋਊਗਾ ਜਦੋਂ ਤੁਹਾਡਾ ਮੋਟਰਸਾਈਕਲ, ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਰਾਈਟ ਜਾ ਕੇ ਫਿਰ ਇਹਦੇ ਵਿੱਚ ਨੂੰ ਕੱਢਣਾ ਇੱਥੇ, ਅਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਫਿਰ ਲੈਫਟ ਜਾਣਾ, ਅਤੇ ਇਹ ਨਿਸ਼ਾਨੀਆਂ ਦੇ ਵਿੱਚ ਨੂੰ ਕੱਢਣਾ। ਅਤੇ ਇਹ ਸਿਰਫ ਹੀ ਮੈਂ ਤੁਹਾਨੂੰ ਅੰਦਾਜ਼ਾ ਹੀ ਦੱਸ ਰਿਹਾ, ਵੀ ਇੱਦਾਂ ਜਿਹੜਾ ਤੁਸੀਂ ਆਪਣਾ ਪੇਪਰ ਦੇ ਵਿੱਚ ਜਿਹੜਾ ਤੁਸੀਂ ਗੇੜਾ ਪੂਰਾ ਕਰਨਾ, ਅਤੇ ਉਸ ਤੋਂ ਬਾਅਦ ਹੀ ਲਾਸਟ ਪਰ ਆ ਕੇ ਤੁਸੀਂ ਆਪਣਾ ਇੱਥੇ ਮੋਟਰਸਾਈਕਲ ਖੜਾਉਣਾ। ਇਹ ਤੁਹਾਡਾ 25 ਸੈਕਿੰਡ ਦੇ ਵਿੱਚ ਪੂਰਾ ਹੋਣਾ ਚਾਹੀਦਾ ਜੀ ਰਾਊਂਡ। ਅਤੇ ਬੰਦੇ ਨੂੰ ਜੀ ਪਹਿਲਾਂ ਥੋੜ੍ਹਾ ਜਿਹਾ ਔਖਾ ਲੱਗਦਾ ਵੀ ਜਦੋਂ ਇਹ ਆਪਾਂ ਨੇ ਇਹ ਕਰਨਾ ਹੁੰਦਾ, ਅਤੇ ਬਾਅਦ 'ਚੋਂ ਹੌਲੀ ਹੌਲੀ ਜਦੋਂ ਤੁਸੀਂ ਗਵੀਰੇ ਕਰੀ ਜਾਣੇ ਤਾਂ ਤੁਹਾਨੂੰ ਸਾਰਾ ਸਮਝ ਆਈ ਜਾਣਾ। ਅਤੇ ਟੋਟਲ ਖਰਚੇ ਦੀ ਗੱਲ ਕਰੀਏ ਜੀ, ਤਕਰੀਬਨ ਗਵੀਰੇ ਗਵੂ ਦੇ ਜੇ ਆਪਾਂ ਤੁਸੀਂ ਤੁਹਾਡੇ ਪਾ 20 ਲਾਇਸੈਂਸ ਹੈਗਾ, ਤਾਂ ਤੁਹਾਡਾ ਜੀ 600 ਤੋਂ 700 ਦੇ ਵਿੱਚ ਵਿੱਚ ਖਰਚਾ ਆਉਣਾ ਸਾਰਾ। ਅਤੇ ਤੁਹਾਨੂੰ ਡਾਕਟਰ ਅਤੇ ਰਿਪੋਰਟ ਵੀ ਇੱਕ ਤੁਹਾਨੂੰ ਟੈਸਟ ਵੀ ਡਾਕਟਰੀ ਵੀ ਕਰਾਉਣੀ ਪੈਣੀ ਆ। ਅਤੇ ਇਹ ਸੀਗੀ ਇਹਦੀ ਪੂਰੀ ਪ੍ਰੋਸੈਸਿੰਗ।
ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਤਾਂ ਜ਼ਰੂਰ ਕਰਿਓ ਅਤੇ ਚੈਨਲ 'ਤੇ ਜੇ ਤੁਸੀਂ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰੇ ਕਰੋ। ਅਤੇ ਠੀਕ ਆ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ ਹੀ ਅਗਲੇ ਬਲੌਗ ਦੇ ਵਿੱਚ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਕੋਈ ਵੀ ਤੁਹਾਡੀ ਗੱਲਬਾਤ ਹੋਈ ਤਾਂ ਮੈਸੇਜ ਕਰ ਸਕਦੇ ਹਾਂ ਜੀ, ਤਾਂ ਤੁਸੀਂ ਥੱਲੇ ਇੱਥੇ ਆਪਣੇ ਕਮੈਂਟਾਂ ਦੇ ਵਿੱਚ ਜਾ ਕੇ ਮੈਸੇਜ ਕਰ ਦਿਓ, ਤਾਂ ਤੁਹਾਨੂੰ ਜਿੰਨਾ ਕੁ ਆਪਾਂ ਨੂੰ ਨੌਲੇਜ ਹੋਊਗੀ ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਾਂਗੇ। ਠੀਕ ਆ ਜੀ, ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।